वाहिगुरु जी की फतेह। आ कहानी अज तुहानू एक बुलेट वाले की सुनाने आ। रोकी रोकी वीरे, हां जी हां जी, तुहाडा की नाम? सतनाम सिंह जी। हां जी, तुसीं बुलेट रखिया स्प्रे वास्ते जी? ए वीर जी, बुलेट नू लोग भजदे आ, इह बुलेट स्प्रे कर करके मैं लिया वा। अच्छा जी, ए बुलेट नू लोग बड़ा भजदे वी, टौर बड़ा, कोई टौर नहीं जो ए करदा जा जुलूस अगले दा चंगी तरह। अच्छा जी, तेल बहुत खांदा। नहीं तू वीरे, एक मेहनत करने वाला, खाद पाउन वाला, स्प्रेयां करने वाला वा, ते तेनू एडा महंगा बुलेट लैण दी की लोड़ ही? के शौक पूरा कीता अपना? मैं शौक पूरा कीता, एक मैं दस्या आ वी आडे मजबियां सिंघां दे मुंडे, कोई भी जट्टां दा मुंडा जां मजबियां सिंघां दा मुंडा जदों करदे आ ना नशे, हां जी, घर दा बेड़ा गर्क करदे, मैनूं एक मासा भी वैल नहीं आ। अच्छा, 3000 रुपया मेरी दिहाड़ी आ, 1500। 3000 जी, किदां 3000? ते साडे वीर जिहड़े बाहर अपने घर पैलियां जाड़ के ते विदेशां विच भजदे आ ते आंदे साडे बाहर जाके पैसे बणन, उत्थे 1000 रुपया महीने दा बणे, महीने दा 30000 बणदा, तुसीं 3000 किदां कमा लैणे माड़ा दसोगे? वीर जी, मैं पहलो सब तों मटरां नूं स्प्रे कीती, आलूआं मटरां नूं स्प्रे कीती। हांजी, फिर मैं उत्तों बाद च कणकां नूं स्प्रे कीती, हुण मेरा भिंडियां दा काम, दवाईयां स्प्रेयां दा काम मेरा चलन डिया। मैनूं पता लगा भी जिहड़ी तुसीं मिट्टी लाउंदे आ इहनां नूं वट्टां नूं, ओह वी तुसीं कहिंदे आ भी ठेका मार के लाउंदे आ, किन्ने पैसे? किले दा 100 रुपया लैंदे आ, ते 20 मिंटां च किले दे आले दुआले मिट्टी ला दिंदे आ। वेखो वीरे, एक मैं इक तां करके लाइव कीता वा भी, इक नौजवान वा ते मेरा आपां ने भी बाहर जाके कमाई हुंदी, जे बंदा इत्थे कमाई करन वाला होवे, बंदे ने अपने सारे शौक पूरे कीते आ, इहनें बुलेट रख्या वा, ते बुलेट दे आ वेखो जिहदे मगर पंप वधा वा, स्प्रे करन जांदा सत्ता, सतनाम सिंह सत्ता इहदा नाम वा, पिंड डल्लोवाल, तहसील खडूर साहिब, जिला तरन तारन, ते कहिंदा भी मैं अपने शौक पूरे करने आ, ते शौक पूरे मैं कोई थां पट्ठा वेच के बाहर नहीं जाना, मैं इत्थे ही कर सकदा वा, ते दसदा भी मैं दिहाड़ी दे 10-10 किले जिहड़े आ ओह स्प्रे कर दिंदा वा, ते 10 किलियां दे विच कोई इक किले दा मेरे सानू 150-200 बणदा वा स्प्रे दा, इक किले दा 100 रुपया, ते 20-20 किले वी स्प्रे दे मैं कर दिंदा जे मैनूं वज जे स्प्रे, ते खादियां मैं 32-32 बोरियां खादियां पा देना वैल, कोई नी मैनूं जे किसे ने मैनूं कम करदे नूं वेखणा जां करा के वेखणा वा, लैटरिंगां दे गटर वी मैं साफ करदा जो, ਹਾਂਜੀ, ਨਾਲੀਆਂ ਵੀ, ਰੂੜੀਆਂ ਵੀ ਸੁੱਟਦਾ ਜੀ। ਆਪਣਾ ਨੰਬਰ ਦੱਸ ਦੋ ਜੇ ਕਿਸੇ ਨੇ ਹੋਰ ਤੁਹਾਡੇ ਕੋਲ ਕੋਈ। 9687-5680। ਫੇਰ ਦੱਸ ਦੋ, 9687-5680 ਜੇ ਕਿਸੇ ਨੇ ਮੇਰੇ ਨਾਲ ਕਨੈਕਟ ਕਰਨਾ, ਜੇ ਕਿਸੇ ਦਾ ਜ਼ਿਆਦੀ ਜ਼ਿਆਦੀ ਸਪਰੇਅ ਆ, 25 ਲੀਟਰ ਦਾ ਮੇਰੇ ਕੋਲ ਪੰਪ ਆ, ਫੇਰ ਮੈਂ ਲਊਂਗਾ 80 ਰੁਪਏ ਕਿੱਲੇ ਦੇ, ਜੇ ਕਿਸੇ ਦੀ ਜ਼ਿਆਦੀ ਸਪਰੇਅ ਆ, ਕਿਸੇ ਦੀ 10-20 ਕਿੱਲੇ ਇੱਕੇ ਥਾਂ ਤੇ ਸਪਰੇਅ ਦੇ, ਜੇ ਕਿਸੇ ਦੇ 2-4 ਕਿੱਲੇ ਆ, ਉਹਦਾ ਮੈਂ ਲਊਂਗਾ 100 ਰੁਪਇਆ ਕਿੱਲੇ ਦਾ। ਤੇ ਵੇਖੋ ਵੀਰੋ, ਅਸੀਂ ਜਿਹੜੇ ਅੱਜਕੱਲ ਦੇ ਨੌਜਵਾਨ ਵਾ ਨਾ, ਉਹ ਕੰਮ ਤੋਂ ਭੱਜਦੇ ਆ, ਤੇ ਜੇ ਕਰਦੇ ਵੀ ਆ ਤੇ ਮੂੰਹ ਮੰਨ ਕੇ ਕਰਨਗੇ, ਸ਼ਰਮ ਮਹਿਸੂਸ ਕਰਦੇ, ਪਰ ਕੰਮ ਜਿਹੜਾ ਵਾ ਇਹ ਆਪਣੀ ਇੱਕ ਰੋਜੀ ਰੋਟੀ ਆ। ਇਹ ਵੀਰ ਨੂੰ ਸਾਰੇ ਲਾਗ ਲਾ ਕੇ ਪਤਾ ਵਾ, ਸੱਤਾ ਸੱਤਾ ਹੁੰਦੀ ਇਹਦਾ ਨਾਮ ਆ, ਤੇ ਇਹਨੇ ਬੁਲਟ ਰੱਖਿਆ ਵਾ ਸਪਰੇ ਕਰਨ ਲਈ, ਆਪਣਾ ਸ਼ੌਂਕ ਪੂਰਾ ਕੀਤਾ ਵਾ, ਤੇ ਕਹਿੰਦਾ ਮੈਂ 3000 ਤੋਂ 1500 ਤੋਂ ਲੈ ਕੇ 3000 ਤੱਕ ਦਿਹਾੜੀ ਪਾਉਣਾ ਵਾ, ਤੇ ਸਹੀ ਗੱਲ ਆ, ਸਾਨੂੰ ਪਤਾ ਖੋਦ ਇਹ ਸਾਡੇ ਨਗਰ ਦਾ ਵਾ, ਤੇ ਅਸੀਂ ਇਹਨੂੰ ਵਹਿੰਦੇ ਰਹੀਦਾ ਵਾ, ਹੁਣ ਸਾਡੇ ਨੇ ਇੱਥੇ ਸਪਰੇ ਕੀਤੀ ਆ, ਖਾਦ ਪਾਈ ਆ, 600 ਰੁਪਇਆ ਲੈ ਲਿਆ ਵਾ 1-1.5 ਘੰਟੇ ਦੇ ਵਿੱਚ, ਤੇ ਹੋਰ ਵੀ ਬਾਕੀ ਥਾਵਾਂ ਤੋਂ ਸਾਰਿਆਂ ਤੋਂ ਲੈਂਦਾ ਵਾ, ਬਹੁਤ ਹੀ ਮਿਹਨਤੀ ਬੰਦਾ ਵਾ, ਤੇ ਆਪਾਂ ਬਾਹਰ ਨੂੰ ਲੋਕੀ ਭੱਜਦੇ ਆ, ਇੱਥੇ ਨਹੀਂ ਕੁਛ ਕਰਦੇ, ਬਾਹਰ ਜਾ ਕੇ ਅਸੀਂ ਗੱਡੀਆਂ ਵੀ ਸਾਫ ਕਰਦੇ ਆ, ਉੱਥੇ ਲੈਟਰਿੰਗਾਂ ਵੀ ਸਾਫ ਕਰਦੇ ਆ, ਪਰ ਇੱਥੇ ਕੰਮ ਨਹੀਂ ਕਰਦੇ, ਜੇ ਇੱਥੇ ਕੰਮ ਕਰੀਏ ਤੇ ਵੇਖੋ ਇੱਕ ਨੌਜਵਾਨ ਵਾ, ਹੱਟਾ ਕੱਟਾ ਸਰੀਰ ਇਹਦਾ, ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵੀਰੇ? ਵਿਆਹ ਨੂੰ ਮੇਰੇ ਨੂੰ 16 ਸਾਲ ਹੋ ਗਿਆ। 16 ਸਾਲ ਲੱਗਦਾ ਨੀ ਤੁਹਾਨੂੰ ਵੀ ਇਹਦੇ ਵਿਆਹ ਨੂੰ 16 ਸਾਲ ਹੋ ਗਏ? ਨਿਆਣੇ ਲੱਗਦੇ ਤੇ ਮੁੰਡੇ ਦੇ ਜਿਹਦੀ ਡੇ ਹੋਏ ਫਿਰਦੇ ਆ, ਤੇ ਇਹਦਾ ਕਹਿਣ ਦਾ ਭਾਵ ਵੀ ਇਹ ਕੋਈ ਨਸ਼ਾ ਨਹੀਂ ਕਰਦਾ, ਜੇ ਬੰਦਾ ਨਸ਼ਾ ਨਾ ਕਰੇ, ਆਪਣੀ ਖੁਰਾਕ ਆਵੇ ਕੁਦਰਤੀ, ਇਹ ਖੁਰਾਕ ਖਾਂਦਾ ਵਾ, ਕੋਈ ਟੈਨਸ਼ਨ ਨਹੀਂ ਲੈਂਦਾ ਵੀ ਜੋ ਕਮਾਉਂਦਾ ਵਾ ਉਹਨੂੰ ਵਧੀਆ ਤਰੀਕੇ ਨਾਲ ਖਾਂਦਾ ਵਾ, ਤੇ ਆ ਵੇਖੋ ਬੁਲਟ ਰੱਖਿਆ ਵਾ, ਬੁਲਟ ਤੇ ਇਹਨੇ ਸਪਰੇ ਕਰਨ ਜਾਣਾ ਵਾ ਥਾਂ ਥਾਂ ਤੇ, ਤੇ ਬਾਕੀ ਇਹ ਸਟੰਟਮੈਨ ਵੀ ਆ, ਆਮ ਖਲੋ ਕੇ ਜਿੱਥੇ ਮਰਜ਼ੀ, ਪਤਾ ਹੀ ਆ ਜ਼ਿਆਦਾਤਰ ਤੇ ਇਹਨੂੰ ਸਟੰਟਮੈਨ ਕਰਕੇ ਇਹ ਜਾਣਿਆ ਜਾਂਦਾ ਵਾ, ਸੱਤਾ ਸਟੰਟਮੈਨ, ਤੋਂ ਇਹਨੇ ਆਪਣੀ ਕਹਾਣੀ ਦੱਸੀ ਆ, ਵੀ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਨਸ਼ੇ ਨਾ ਕਰਨ, ਉਹ ਤੁਹਾਡੇ ਵਾਂਗੂ ਦੱਸੋ ਮਰਜ਼ੀ ਨਸ਼ਾ ਕਰਨਗੇ, ਨੌਜਵਾਨ ਦੇ ਘਰ ਦਾ ਬੇੜਾ ਗਰਕ ਕਰਨਗੇ, ਜੇ ਤੇ ਛੱਡ ਦੇਣਗੇ ਤੇ ਚੰਗੇ ਰਹਿਣਗੇ, ਅਸੀਂ ਤਾਂ ਇਹੀ ਇਹ ਪੰਜਾਬ ਸਰਕਾਰ ਗਾੜੀ ਬੇਨਤੀ ਕਰਦੇ ਆ ਵੀ ਗੱਲਾਂ ਦੇ ਬੜੀਆਂ ਤਗੜੀਆਂ ਤਗੜੀਆਂ ਕਰਦੇ ਆ, ਤੇ ਆ ਨਸ਼ਾ ਤੇ ਕਿਤੇ ਬੰਦ ਨਹੀਂ ਹੋਣ ਡਿਆ, ਨਸ਼ਾ ਤੇ ਸਗੋਂ ਅੱਗੇ ਨਾਲੋਂ ਵਧਿਆ ਹੀ ਆ, ਘਟਿਆ ਨਹੀਂ ਆ, ਨਿਗੀਆਂ ਨਿਗੀਆਂ ਮਸਲੀਆਂ ਫੜਦੇ, ਵੱਡੀਆਂ ਵੱਡੀਆਂ ਫੜੋ, ਮੈਂ ਦੱਸਦਾ ਨਾਂ ਦੱਸਦਾ, ਮੈਂ ਇਹਨਾਂ ਲਾਈਵ ਤੇ ਕਰਿਆ, ਸਾਡੇ ਲਾਗੇ ਦਾ ਭਲਾਈਪੁਰਾ MLA ਆ, ਉਹਨੂੰ ਅਸੀਂ ਇਹੀ ਕਹਿੰਦੇ ਆ ਵੀ ਲਾਗੇ ਲਾਗੇ ਨਸ਼ਾ ਬੰਦ ਕਰਾ, ਪਹਿਲੇ ਨੰਬਰ ਤੇ ਉਹ ਖੋਜਕੀਪੁਰ ਵਾਲਾ ਜਿਹੜਾ ਗੁਰਜੀਤ ਆ, ਉਹਦਾ ਨਸ਼ਾ ਉਹਨੂੰ ਵੇਚਣੋਂ ਢਾਵੇ, ਤੇ ਅਸੀਂ ਉਹਨੂੰ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਸਾਡਾ ਮਜ਼ਬੀ ਭਰਾ ਵਾ, ਅਸੀਂ ਕੋਈ ਮਾੜਾ ਨਹੀਂ ਉਹਦੇ ਬਾਰੇ ਕਹਿੰਦੇ, ਪਰ ਹੈ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਆ, ਮੈਂ ਝੰਡਾ ਪੂਰਾ ਚੜਾਇਆ ਵਾ, ਪਰ ਨਹੀਂ ਬਣਿਆ ਤੇ ਨਹੀਂ ਬਣਿਆ, ਪਰ ਅਸੀਂ ਚੰਗੀ ਸੋਚ ਲਿਆਉਣੀ ਚਾਹੁੰਦੇ ਆ ਪੰਜਾਬ ਦੇ ਵਿੱਚ, ਮੈਂ ਮਿਹਨਤ ਕਰਦਾ, ਮੈਂ ਚਲੇ ਗਿਆ ਭਲੋਜਲੇ ਸਪਰੇ ਕਰਨ, ਮੈਂ ਉਹਦੀ ਸਪਰੇ ਕਣਕ ਨੂੰ ਕਰਕੇ ਆਇਆ 20 ਕਿੱਲੇ, ਮੈਂ ਪੈਸੇ ਮੰਗੇ ਹੁੰਦਾ, ਮੈਂ ਭਲਾਈਪੁਰੇ ਦਾ ਬੰਦਾ,
ਆਖਿਆ ਵੀ ਵੇਖੋ ਅਜੇ ਬਣੇ ਨੂੰ ਭਲਾਈਪੁਰੇ ਨੂੰ ਬਣੇ ਨੂੰ ਹਲੇ ਕੁਝ ਦਿਨ ਨੀ ਹੋਏ, ਅਜੇ 20 ਦਿਨ ਨੀ ਹੋਏ। ਤੂੰ ਕਹਿਤਾ ਮੈਂ ਭਲਾਈਪੁਰੇ ਦਾ ਬੰਦਾ ਸੀ, ਭਲਾਈਪੁਰੇ ਦੇ ਮੁੰਡੇ ਨੂੰ ਆਣ ਕੇ ਭਲਾਈਪੁਰੇ ਮਿਲੇ, ਉਹਨੇ ਸਾਨੂੰ ਪੈਸੇ ਦਵਾਏ ਵੀ ਸਾਡਾ ਕਿਉਂ ਬੇੜਾ ਲੱਗੇ ਜੋ ਗਰਕ ਕੰਮ। ਇੰਨੀ ਗਈ ਸੂਚਨਾ ਵੀ ਕਿਸੇ ਕੋਲ ਡਰੋ ਨਾ, ਮਿਹਨਤ ਕਰੋ, ਨਸ਼ਾ ਨਾ ਕਰੋ ਤੇ ਆਪਣੇ ਆਪ ਦਾ ਪੂਰਾ ਸਰੀਰ ਦਾ ਸਿਹਤ ਦਾ ਖਿਆਲ ਰੱਖੋ। ਤਾਂ ਵੇਖ ਲਓ, ਨਹੀਂ ਤੇ ਮੈਂ ਸ਼ੌਂਕ ਪੂਰੇ ਕੀਤੇ, ਹੁਣ ਮੈਂ ਫੋਰਚੂਨਰ ਗੱਡੀ ਲਿਆਉਣੀ ਆ ਤੇ ਲਿਆਣ ਕੇ ਤਾਂ ਸਪਰੇਆਂ ਕਰਨੀਆਂ, ਜਿਹਨੂੰ ਸਭ ਤੋਂ ਮਹਿੰਗੀ ਗੱਡੀ ਆਉਂਦੀ ਆ। ਅੱਛਾ ਅੱਛਾ ਜੀ, ਚਲੋ ਵਧੀਆ, ਚੰਗੀ ਗੱਲ। ਵੇਖੋ ਵੀਰ ਨੇ ਕਿਹਾ ਵੀ ਨਸ਼ੇ ਨਾ ਕਰੋ ਤੇ ਮਿਹਨਤ ਕਰੋ, ਜ਼ਰੂਰੀ ਨਹੀਂ ਵੀ ਬਾਹਰ ਜਾ ਕੇ ਹੋਣੀ ਆ, ਆਪਾਂ ਇੱਥੇ ਪੰਜਾਬ 'ਚ ਰਹਿ ਕੇ ਵੀ ਮਿਹਨਤ ਕਰ ਸਕਦੇ ਹਾਂ। ਤੇ ਜੇ ਹੁਣ ਜਾਂਦਾ ਜਾਂਦਾ ਵੀਰ ਆਪਣਾ ਕੋਈ ਸਟੰਟ ਵੀ ਵਿਖਾ ਜੇ ਤੇ ਕਿ ਪੰਪ ਪਾਇਆ ਸੜਕ ਦੇ ਬਾਨਾ ਸਟੰਟ ਇੱਥੇ ਡਿੱਗ ਨਹੀਂ ਸਕਦਾ ਬੁਲਟ ਮੋਟਰਸਾਈਕਲ। ਅੱਛਾ ਅੱਛਾ ਅੱਛਾ, ਚਲੋ ਕੋਈ ਨਹੀਂ, ਫਿਰ ਬਾਅਦ 'ਚ ਤੁਹਾਨੂੰ ਦਿਖਾ ਫਿਰ ਸਹੀ ਕਿਤੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।